मैं तो शुरू तो ही कहनी है कि कुड़ियां नु दबना नहीं चाहिदा हैगा। मेरे बहुत वधिया फिल्म है, मतलब इहो जी फिल्मां दी लोड़ आ। नारी चेतना ते आधारित फिल्म है, जुल्म दे खिलाफ है। ये कर दिखानी चाहिए फिल्म, बाकी दिखानी चाहिए। सत श्री अकाल जी, स्वागत है तुहाडा साडे चैनल ते। तां मैं तुहानू दस दिंदा है कि असीं खड़े कित्थे आ। असीं खड़े आ जी बेस्टेक मॉल मोहाली विखे, जिथे कि अज प्रीमियर सी फिल्म चिड़ियां दा चंबा। तां उस फिल्म दे प्रीमियर ते जा रहे हां ते तुहानू दसदे आ कि फिल्म किवें दी लगी आ। किवें लगी मूवी? बहुत रियल लाइफ च भी होंदियां ने। तुहानू की लगदा कि इन्हां ते होर फिल्मां बननी चाहीदियां जां होर वधिया तरीके नाल? बिल्कुल बिल्कुल बननियां चाहीदियां। असीं इहनूं प्रमोट करांगे जिन्ना हो सकदा, एंड खास करके कुड़ियां लई, एंड फैमिली दे नाल जाओ मूवी देखण लई। ਤੁਸੀਂ ਸਪੈਸ਼ਲ ਮੈਸੇਜ ਕੀ ਦੇਣਾ ਚਾਹੋਗੇ? ਮੈਂ ਇਹ ਗੱਲ ਸਾਰਿਆਂ ਨੂੰ ਕਹਾਂਗੀ ਕਿ ਸਪੈਸ਼ਲੀ ਕੋਈ ਕੁੜੀਆਂ ਨੂੰ, ਮੋਸਟਲੀ ਕੁੜੀਆਂ ਦੀ ਪਾਵਰ ਦਿਖਾਈ ਗਈ ਫਿਲਮਾਂ ਦੇ ਵਿੱਚ। ਕੁੜੀਆਂ ਤਾਂ ਤੁਹਾਨੂੰ ਪਤਾ ਹੈ ਸਾਰੀਆਂ ਵਧੀਆ ਹੀ ਹੁੰਦੀਆਂ, ਬਟ ਇਹੀ ਗੱਲ ਕਹਾਂਗੀ, ਕਿਸੇ ਅੱਗੇ ਝੁਕਣਾ ਨਹੀਂ ਚਾਹੀਦਾ। ਦਬ ਕੇ ਕੁਛ ਵੀ ਕਰੋ, ਕੋਈ ਇੱਦਾਂ ਦਾ ਕੁਛ ਨਾ ਕਰੋ ਕਿ ਕਿਸੇ ਨੂੰ ਪ੍ਰੋਬਲਮ ਹੋਵੇ, ਪਰ ਕਿਸੇ ਨੂੰ ਦਬਣਾ ਨਹੀਂ ਹੈਗਾ। ਦਬ ਸੋ ਇਹ ਫਿਲਮ ਲੱਗੀ ਸੀ ਚਿੜੀਆਂ ਚੰਬਾ, ਤੇ ਸਾਡੇ ਨਾਲ ਅਭੀ ਮੌਜੂਦ ਹੈ। ਉਹਨਾਂ ਨਾਲ ਗੱਲ ਕਰਦੇ ਕਿ ਉਹਨਾਂ ਨੂੰ ਕਿਵੇਂ ਫਿਲਮ ਲੱਗੀ, ਅਭੀ ਕਿਵੇਂ ਲੱਗੀ? ਮੇਰੇ ਬਹੁਤ ਵਧੀਆ ਫਿਲਮ ਹੈ, ਮਤਲਬ ਇਹ ਹੋ ਜੀ ਫਿਲਮਾਂ ਦੀ ਲੋੜ ਆਪਣੀ ਪੰਜਾਬੀ। ਇਸ ਵਾਰੀ 2023 ਦੀ ਜਿੰਨੀਆਂ ਵੀ ਫਿਲਮਾਂ ਆ ਰਹੀਆਂ ਨੇ ਵੀਰੇ, ਕਈ ਹੁੰਦੀ ਹੈ ਫੈਮਿਲੀ ਉੱਤੇ, ਜਿਹੜੀ ਐ ਨਹੀਂ ਉਹ ਮਿੱਟੀ ਬਹੁਤ ਦੀ ਫਿਲਮ ਸੀਗੀ। ਉਸ ਸੀਗਾ ਦੱਸਿਆ ਗਿਆ ਸਾਨੂੰ ਫੈਮਿਲੀ ਕਿੱਦਾਂ ਕਦਾ ਕਰਨੀ ਹੈ। ਇਸ ਫਿਲਮ 'ਚ ਦੱਸਿਆ ਗਿਆ ਕਿ ਕਿੱਦਾਂ ਕੀ ਹੁੰਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਕੀ ਕਨਸੈਪਟ ਹੁੰਦਾ, ਕਿ ਆਜ਼ਾਦੀ ਕਈ ਕਈ ਲੜਾਈ ਹੁੰਦੀ ਹੈ ਨਾ ਵੀਰੇ, ਤੁਸੀਂ ਵੀ ਸੁਣਿਆ ਹੋਵੇਗਾ ਕਿ ਜਿਹੜੀ ਅੰਤ ਨਹੀਂ ਹੁੰਦੀ ਆਜ਼ਾਦੀ ਲੜਾਈ ਕਦੀ ਅੰਤ ਨਹੀਂ ਹੋ ਸਕਦੀ ਵੀਰੇ। ਉਹਦੇ ਇਹ ਫਿਲਮ ਹੈ, ਬਹੁਤ ਵਧੀਆ ਲੱਗੀ ਵੀਰੇ। ਇਹੋ ਜਿਹੀ ਫਿਲਮਾਂ ਆਉਣੀਆਂ ਚਾਹੀਦੀਆਂ, 5ੋਂ 5 ਸਟਾਰ ਵਾਲੀ ਫਿਲਮ। ਜਿਵੇਂ ਇਹਦੇ ਵਿੱਚ ਗੈਂਗਸਟਰ ਦਾ ਐਂਗਲ ਦਿਖਾਇਆ ਗਿਆ, ਆਪਾਂ ਨੂੰ ਰੀਅਲ ਲਾਈਫ 'ਚ ਵੀ ਹੁਣ ਵੇਖਣ ਨੂੰ ਮਿਲਦਾ। ਸਹੀ ਹੈ, ਬਿਲਕੁਲ ਸਚਾਈ ਹੈ, ਸਿਸਟਮ ਹੀ ਇਹੋ ਜਿਹਾ ਉੱਪਰ। ਪਰ ਤੁਹਾਨੂੰ ਨਹੀਂ ਲੱਗਦਾ ਕਿ ਇਦਾਂ ਫਿਲਮਾਂ ਦੱਬ ਜਾਂਦੀਆਂ ਨੇ ਕਿਤੇ ਨਾ ਕਿਤੇ ਆ ਕੇ? ਓਬਵੀਅਸਲੀ ਯੈਸ, ਸਚਾਈ ਕੌਣ ਨਹੀਂ ਦੇਖਣਾ ਪਸੰਦ ਕਰਦਾ? ਸਚਾਈ ਕੋਈ ਦੇਖਦਾ ਨਹੀਂ। ਜਿਹੜੀ ਹੁਣ ਫਿਲਮ ਆ ਜੀ ਨਾ ਮੇਰੇ ਗਦਰ 2, ਉਹਨੂੰ ਲੋਕ ਦੇਖਣਗੇ ਭਰ ਭਰ ਕੇ, ਤੇ ਜਿਹੜੀ ਇਹੋ ਜਿਹੀ ਸਚਾਈ ਦੀਆਂ ਫਿਲਮਾਂ ਹੁੰਦੀਆਂ ਉਹਨੂੰ ਲੋਕ ਦੇਖਦੇ ਨੇ। ਕੁੜੀਆਂ ਦੇ ਵਿੱਚ ਇੱਕ ਬਹੁਤ ਬਹਾਦਰੀ ਦਿਖਾਈ ਗਈ, ਨਾਰੀ ਸ਼ਕਤੀ ਜ਼ਿੰਦਾਬਾਦ। ਉਹਨੇ ਬਹੁਤ ਬਹਾਦਰੀ ਗਾਈ ਕਿ ਇੰਨਾ ਮਤਲਬ ਬਹਾਦਰੀ ਨਾਲ ਹੈ, ਜੋ ਉਹ ਇੱਥੋਂ ਤੱਕ ਵੀ ਕੰਮ ਕਰ ਸਕਦੀ ਹੈ, ਜੇ ਬੰਦਾ ਚਾਹੇ ਤਾਂ ਉਹ ਕੁਝ ਵੀ ਕਰ ਸਕਦਾ ਹੈ। ਔਰਤ ਨੂੰ ਦਬਾਇਆ ਜਾਂਦਾ ਵੀਰੇ ਜੀ, ਔਰਤ ਤਾਂ ਕੁਝ ਵੀ ਕਰ ਸਕਦੀ ਹੈ, ਪਰ ਨਾਰੀ ਸ਼ਕਤੀ ਕੁਝ ਵੀ ਕਰ ਸਕਦੀ ਹੈ। ਦਿੱਲੀ ਮੋਰਚੇ ਤੁਸੀਂ ਦੇਖਿਆ ਹੋਵੇ, ਕਿਸਾਨ ਅੰਦੋਲਨ ਹੋਇਆ ਜੀ ਜੀ, ਜ਼ਿਆਦਾ ਦੇਰ ਨਹੀਂ ਹੋਈ, ਕਿੱਦਾਂ ਜੇ ਮੋਰਚਾ ਜਿੱਤੇ ਨਾ ਸੀ, ਸਾਡੀਆਂ ਬੀਬੀਆਂ ਕਰਕੇ, ਦਾਦੀਆਂ ਕਰਕੇ, ਭੈਣਾਂ ਕਰਕੇ ਜਿੱਤ ਪਾਏ ਆ। ਤੇ ਮੈਂ ਨਹੀਂ ਕਹਿੰਦਾ ਕਿ ਉੱਥੇ ਲੋਕ ਸਾਰੇ ਸੀ, ਪਰਿਵਾਰ ਸੀ ਇੱਕ ਸਾਰਾ। ਮੈਂ ਆਹੀ ਤਾਂ ਕਹਿ ਰਹੀ ਸੀ ਕਿ ਇਦਾਂ ਨਹੀਂ ਹੈ ਕਿ ਨਹੀਂ ਅਸੀਂ ਪਰਿਵਾਰ ਸੀਗਾ, ਪਰ ਜੇ ਵੀ ਭੈਣਾਂ ਨਾ ਹੁੰਦੀਆਂ ਨਾ ਤੇ ਅਸੀਂ ਜਿੱਤ ਨਹੀਂ ਪਾਉਂਦੇ। ਅਜੇ ਤਾਂ ਵੀਰੇ ਕਈ ਕਈ ਸੰਘਰਸ਼ ਹੁੰਦੇ, ਕਿਹੜੇ ਕਿਹੜੇ ਲੋਕ ਲੜਦੇ, ਉਹ ਕਦੇ ਵੀ ਨਹੀਂ ਜਿੱਤ ਪਾਉਂਦੇ। ਜਦੋਂ ਤੱਕ ਇੱਕ ਨਹੀਂ ਦੂਜੀ ਭੈਣਾਂ ਨਾ ਹੁੰਦੀ ਹੈ, ਤਾਂ ਵੀਰੇ ਅਸੀਂ ਰੋਟੀਆਂ ਵਗੈਰਾ ਦੀ ਜਿੰਨਾ ਭੈਣਾਂ ਦੀ ਸਾਡੀ ਸੇਵਾ ਕੀਤੀ ਨਾ, ਉਹ ਕੋਈ ਨਹੀਂ ਕਰ ਸਕਦਾ ਸੀਗਾ। ਤੇ ਮੈਂ ਕਹਿੰਦਾ ਇਹੋ ਜਿਹੀ ਫਿਲਮਾਂ ਦੀ ਲੋੜ ਤੇ ਆਉਂਦੀਆਂ ਰਹਿਣ। ਜਿਨ੍ਹਾਂ ਨੇ ਫਿਲਮ ਵੇਖਣੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ? ਮੈਂ ਕਹੂੰਗਾ ਜੀ, ਇਹੋ ਜਿਹੀ ਫਿਲਮਾਂ ਦੇਖੋ ਤੇ ਖੁਦ ਵੀ ਤੁਹਾਨੂੰ ਵੀ ਪਤਾ ਚੱਲੂਗਾ ਸਿਸਟਮ ਕਿਹੋ ਜਿਹਾ ਹੈ, ਅਸੀਂ ਕਿੱਦਾਂ ਸੁਧਾਰ ਸਕਦੇ ਹਾਂ। ਜ਼ਰੂਰ ਦੇਖਣਾ, ਸਪੋਰਟ ਕਰਨੀ ਚਾਹੀਦੀ ਹੈ ਹਰੇਕ ਨੂੰ। ਮੈਂ ਕਹਿੰਦਾ ਵੀ ਸੱਚਾਈ ਦੀਆਂ ਫਿਲਮਾਂ ਦੀ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ, ਤਾਂ ਕਰੀਏ। ਕਿਵੇਂ ਲੱਗੀ ਫਿਲਮ? ਅੱਛੀ ਲੱਗੀ। ਕੀ ਚੀਜ਼ਾਂ ਦਾ ਕੀ ਵਧੀਆ ਲੱਗਾ, ਕਿਹੋ ਜਿਹੇ ਮੈਸੇਜ ਤੁਸੀਂ ਦੇਣਾ ਚਾਹੋ, ਕਿਉਂਕਿ ਇੱਕ ਨਾਰੀ ਸ਼ਕਤੀ ਦੀ ਫਿਲਮ ਬਣੀ ਹੈ ਔਰ ਬਹੁਤ ਡਿਫਰੈਂਟ ਕਨਸੈਪਟ ਤੇ ਬਣੀ, ਕੀ ਕਹਿਣਾ ਚਾਹੋਗੇ? ਨਾਰੀ ਚੇਤਨਾ ਤੇ ਆਧਾਰਿਤ ਫਿਲਮ ਹੈ, ਜ਼ੁਲਮ ਦੇ ਖਿਲਾਫ ਹੈ। ਅਮੀਰ ਵੱਲੋਂ ਕੁਛ ਅਮੀਰਾਂ ਵੱਲੋਂ ਜਿਹੜਾ ਗਰੀਬਾਂ 'ਤੇ ਜ਼ੁਲਮ ਕੀਤਾ ਜਾਂਦਾ ਉਸ ਨੂੰ ਦਰਸਾਉਂਦੀ ਹੈ ਫਿਲਮ। ਕਈ ਹੋਰ ਸਬਜੈਕਟ ਜਿਵੇਂ ਮਿਨਿਸਟਰਾਂ ਵੱਲੋਂ, ਮਤਲਬ ਪਾਵਰ ਵਿੱਚ ਰਹਿੰਦੇ ਲੋਕਾਂ ਵੱਲੋਂ ਆਮ ਲੋਕਾਂ ਨੂੰ ਵਰਤ ਕੇ ਗੈਂਗਸਟਰ ਬਣਾਇਆ ਜਾਂਦਾ, ਫਿਰ ਉਹਨਾਂ ਨੂੰ ਯੂਜ ਕਰਕੇ ਥਰੋਡ ਕੀਤਾ ਜਾਂਦਾ, ਮਾਰਿਆ ਜਾਂਦਾ। ਉਸ ਬਹੁਤ ਸੋਹਣਾ ਸਬਜੈਕਟ ਵਿੱਚੋਂ ਚੁਣਿਆ ਹੋਇਆ ਗੈਂਗਸਟਰਾਂ ਦਾ, ਜੋ ਤਾਂ ਆਪਾਂ ਰੀਅਲ ਲਾਈਫ 'ਚ ਵੀ ਉਹ ਐਂਗਲ ਦੇਖ ਰਹੇ ਗੈਂਗਸਟਰਾਂ ਦਾ, ਹੁਣ ਵੀ ਜੇ ਆਪਾਂ ਆਮ ਤੁਸੀਂ ਖਬਰਾਂ ਦੇਖਦੇ ਹੋ, ਅਤੇ ਕੀ ਲੱਗਦਾ ਹੈ ਕਿ ਫਿਲਮਾਂ ਵਿੱਚ ਇੰਨੀ ਸੱਚਾਈ ਦਿਖਾਉਣੀ ਚਾਹੀਦੀ ਕਿ ਇਸ ਤੋਂ ਵੀ ਵੱਧ ਦਿਖਾਉਣੀ ਚਾਹੀਦੀ? ਸੱਚਾਈ ਤਾਂ ਫਿਰ ਜਿੰਨੀ ਕੁ ਮਤਲਬ ਦਿਖਾਈ ਜਾ ਸਕਦੀ, ਨਹੀਂ ਤਾਂ ਫਿਰ ਵੈਨ ਬੋਨ ਹੋ ਜਾਂਦੀ ਹੈ। ਹਾਂਜੀ ਹਾਂਜੀ ਹਾਂ, ਕਿ ਸੱਚਾਈ ਨੂੰ ਦਵਾਇਆ ਕਿਉਂ ਜਾਂਦਾ ਹੈ? ਸੱਚਾਈ ਤਾਂ ਆਖਿਰ ਰਾਈਟ ਹੈ, ਇੱਕੋ ਦਿਖਾਉਣਾ ਤਾਂ ਹਰੇਕ ਦਾ ਫਰਜ਼ ਹੈ, ਇਸ ਚੀਜ਼ਾਂ ਨੂੰ ਦਿਮਾਗ ਕਿਉਂ ਦਿੰਦੇ ਨੇ? ਉਹ ਫਿਰ ਸਿੱਧੂ ਮੂਸੇਵਾਲਿਆਂ ਵਾਲੀ ਗੱਲ ਹੈ, ਸੱਚ ਬੋਲੇਂਗੇ ਤਾਂ ਮਿਲੂ 295। ਹਾਂਜੀ ਹਾਂਜੀ, ਉਹ ਹੈ, ਅੱਜ ਕੱਲ੍ਹ ਤਾਂ ਗੋਲੀਆਂ ਵੀ ਮਿਲ ਜਾਂਦੀਆਂ ਨੇ। ਬਹੁਤ ਠੀਕ ਹੈ, ਅਤੇ ਕੀ ਮੈਸੇਜ ਦੇਣਾ ਚਾਹੋਗੇ? ਹਾਂਜੀ ਜੀ ਜੀ ਬਿਲਕੁਲ, ਮਤਲਬ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਅਤੇ ਹਰ ਇੱਕ ਨੂੰ ਜੋ ਚੰਗਾ ਸੋਚਦਾ ਉਹਨੂੰ ਫਿਲਮ ਵੇਖਣੀ ਚਾਹੀਦੀ। ਤੁਸੀਂ ਤਾਂ ਬਹੁਤ ਮਤਲਬ ਜ਼ਿੰਦਗੀ ਲਈ ਤੁਹਾਡਾ ਤਜਰਬਾ ਬਹੁਤ ਜ਼ਿਆਦਾ ਹੈ, ਅਤੇ ਮਤਲਬ ਇਸ ਫਿਲਮ 'ਚ ਕੀ ਵੱਖਰਾ ਹੈ, ਤੁਸੀਂ ਉਹ ਦੱਸੋਗੇ ਆਪਣੇ ਤਜਰਬੇ 'ਚੋਂ? ਇਹ ਇਸ ਤਰ੍ਹਾਂ ਦੇ ਜਿਹੜੇ ਪਲੇ ਹੁੰਦੇ ਸੀ ਨਾ, ਸਟੇਜ ਪਲੇ ਹੁੰਦੇ ਸੀਗੇ, ਅਤੇ ਉਹਦੇ ਵਿੱਚ ਗਾਲਾਂ ਗੂਲਾਂ ਵੀ ਕੱਢੇ ਜਾਂਦੇ ਸੀ, ਪਰ ਇਹ ਉਸ ਚੀਜ਼ ਨੂੰ, ਉਸ ਪਲੇ ਨੂੰ ਮਤਲਬ ਵੱਡੇ ਪਰਦੇ 'ਤੇ ਲੈ ਕੇ ਆਉਣਾ ਇੱਕ ਵਧੀਆ ਹਿੰਮਤ ਭਰਿਆ ਕੰਮ ਹੈ। ਬਹੁਤ ਸੋਹਣਾ, ਪਹਿਲਾਂ ਨੀਰੂ ਬਾਜਵਾ ਨੇ ਬਣਾਈ ਸੀਗੀ ਜੀ ਜੀ, ਹਾਂ, ਅਤੇ ਹੁਣ ਇਹ ਬਹੁਤ ਸੋਹਣੀ ਬਿਲਕੁਲ। ਅਤੇ ਜਿਵੇਂ ਕਿ ਇਨ ਅੱਜ ਕੱਲ੍ਹ ਵੀ ਮਤਲਬ ਕੁੜੀਆਂ 'ਤੇ ਬਹੁਤ ਖਬਰਾਂ ਆਉਂਦੀਆਂ, ਤਸ਼ੱਦਦ ਹੁੰਦਾ ਹੈ, ਕਿਤੇ ਕੋਈ ਰੇਪ ਹੋ ਗਿਆ, ਕਦੇ ਕੁਛ ਹੋ ਗਿਆ, ਕਦੇ ਕਿਡਨੈਪਿੰਗ ਹੋ ਜਾਂਦੀ ਹੈ,
तो उन्होंने मतलब फाइलों ना दबिया रह जाए ने तो तुम लगता है कि ये फिल्म उन्होंने फाइलों भी खोलूगी जो लोगों तक सही मैसेज पहुँच गया तो बिल्कुल खोलूगी पता तो लोगों को होंगे पर जो बहुत ज्यादा अक्सर भूल जाने ना आप चीज़ों को कि यार इदा हो सकता जी फिल्म होंगी ना ये बहुत तरीके विखा दें उस चीज़ को हावी है सच में दबा लें जी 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 पर सच कद ना कहीं तो बहर आई है बिल्कुल स्पेशली जो है ना औरतों की फिल्म बनी है जो उन्होंने पावर दिखाई गई है कि वूमेन जो चाहे तो कुछ भी कर सकती तुसी की मैसेज देना कर सकते जरूर कर सकते की तुम लगता है कि इस फिल्म जरिए की स्पेशल मैसेज पहुंचे स्पेशल मैसेज कुड़ियों वास्ते है जी कुड़ियों डर के पिछे नहीं होना चाहिए समाज तो अगे आना चाहिए हक्का प्रति जागरूक होना चाहिए मैम मोस्टली की होंगे कि जिमें अजक बहुत औरतों वालों जो अपनी आवाज़ को दबा लिया जाता है कि अपने आप को रोक लिया जाता है कि लोगों को ना पता लग जाए जग च ना बदनामी हो गए पर तुम लगता है कि सही है कि गलत है सही है बिल्कुल मतलब दबाने की कोशिश करते कि किसी को पता ना चले डर जाती है ना एक तरह क्योंकि अजकल बहुत इदा दटनावान हुई ने और बहुत होंदिया भी आ रही ने पर मोस्टली वो जो दोषी होंगे ने बरी हो जाते हैं जो उन्होंने कोई एक्शन ही नहीं होंगे उन्होंने पावर इतों तक होंगी है तो तुम लगता है कि फिल्म उस चीज़ा के उत्ते इफेक्ट पाएगी बिल्कुल जो असं हसी में जाके देखना फिर तो बहुत कुछ है बिल्कुल ये फिल्म देखनी चाहिए है जरूर देखनी चाहिए जी जी की किन्ने किवें दा मैसेज मिल जाएगा जो जड़ा भी ये फिल्म वेखूगा मैसेज मिलेगा जी कुड़ियों वास्ते स्पेशली कुड़ियों वास्ते मैसेज कुड़ी साडे ते कोई कोई जुल्म करता तो सानू अग्गे आना चाहिए उसका सामना करना चाहिए चाहे वो कोई भी वड्डा बंदा चाहे कोई होवे जी चाहे कोई होवे मिनिस्टर होवे चाहे होम मिनिस्टर होवे चाहे चीफ मिनिस्टर होवे जी चलो ये तो वे लैवल हो गए जी आप घरेलू तौर पर भी आ जाइए तुम्हें तो पता ही अजक बहुत इदा की खबर आ रही कि कोई किसी ने लड़ाई होगी उन्होंने चुप रहने की बजाय बोलना ज्यादा डर बंदा बोलता डर कि खत्म हो सकता सारे हो जाते सही होंगे डर डर कि खत्म हो सकता है जिम्मे जिसते ਜਿਸਤੇ ਕੰਮ ਹੋਇਆ ਜ਼ੁਲਮ ਹੋਇਆ ਉਹ ਅੱਗੇ ਨਹੀਂ ਆਏਗਾ ਜਦੋਂ ਕੁਛ ਹੁੰਦੇ ਕਿ ਕੁਛ ਔਰਤਾਂ ਤਾਂ ਮੋਸਟਲੀ ਨਿਕਲ ਹੀ ਨਹੀਂ ਪਾਉਂਦੀਆਂ ਘਰੋਂ ਮੋਸਟਲੀ ਪਿੰਡਾਂ ਦੇ ਵਿੱਚ ਉਹ ਨਹੀਂ ਦੇਖ ਸਕਦੀਆਂ ਫਿਲਮਾਂ ਤਾਂ ਤੁਹਾਨੂੰ ਕੀ ਲੱਗਦਾ ਕਿ ਇਦਾਂ ਦੀ ਫਿਲਮਾਂ ਕੁਛ ਸਪੈਸ਼ਲ ਇਦਾਂ ਦੇ ਓਕੇਜ਼ਨ ਕਰਾਉਣੇ ਚਾਹੀਦੇ ਕਿ ਕਰ ਕਰ ਫਿਲਮ ਦਿਖਾਈ ਜਾਵੇ ਇਹ ਦਿਖਾਉਣੀ ਚਾਹੀਦੀ ਹੈ ਕਰ ਕਰ ਦਿਖਾਉਣੀ ਚਾਹੀਦੀ ਫਿਲਮ ਬਾਕੀ ਦਿਖਾਉਣੀ ਚਾਹੀਦੀ ਸੋ ਤੁਸੀਂ ਪਬਲਿਕ ਰਿਵਿਊ ਤਾਂ ਸੁਣ ਹੀ ਲਏ ਨੇ ਕਿ ਕਿਵੇਂ ਦੀ ਹੈ ਫਿਲਮ ਤੁਸੀਂ ਸਾਰਿਆਂ ਨੇ ਦੇਖ ਲਿਆ ਕਿ ਬਹੁਤ ਵਧੀਆ ਜੋ ਫਿਲਮ ਹੈ ਪਬਲਿਕ ਰਿਵਿਊ ਸੁਣੇ ਲੋਕਾਂ ਨੇ ਕੀ ਕਿਹਾ ਹੈ ਉਹ ਵੀ ਤੁਸੀਂ ਸੁਣ ਲਿਆ ਪਰ ਤੁਹਾਨੂੰ ਅਸੀਂ ਆਪਣੇ ਵੱਲੋਂ ਵੀ ਦੱਸ ਦਿੰਦੇ ਹਾਂ ਕਿ ਫਿਲਮ ਵੂਮੈਨ ਇੰਪਾਵਰਮੈਂਟ 'ਤੇ ਹੈ ਨਾਰੀ ਸ਼ਕਤੀ ਉੱਪਰ ਹੈ ਕਿ ਜਦੋਂ ਔਰਤ ਕੁਝ ਜੋ ਵੀ ਚਾਹਵੇ ਉਹ ਕਰ ਸਕਦੀ ਹੈ ਜੋ ਉਸ 'ਤੇ ਤਸ਼ੱਦਦ ਹੁੰਦਾ ਹੈ ਉਸਦਾ ਉਹ ਜਵਾਬ ਵੀ ਦੇ ਸਕਦੀ ਹੈ ਤਾਂ ਚਿੜੀਆ ਦਾ ਚੰਬਾ ਫਿਲਮ ਜੋ ਹੈ ਉਹ ਪੂਰੀ ਨਾਰੀ ਸ਼ਕਤੀ ਉੱਤੇ ਫਿਲਮ ਬਣੀ ਹੈ ਜ਼ਰੂਰ ਤੁਹਾਨੂੰ ਵੇਖਣੀ ਚਾਹੀਦੀ ਹੈ ਅੱਜ ਦੇ ਸਮੇਂ ਦੇ ਉੱਤੇ ਬਣੀ ਹੈ ਔਰ ਬਹੁਤ ਬੇਬਾਕ ਜੋ ਫਿਲਮ ਬਣਾਈ ਹੈ ਜ਼ਰੂਰ ਤੁਹਾਨੂੰ ਵੇਖਣੀ ਚਾਹੀਦੀ ਹੈ ਇੱਕ ਵਾਰ ਹੋ ਸਕਦਾ ਜੋ ਔਰਤਾਂ ਜਾਂ ਕੁੜੀਆਂ ਨਹੀਂ ਬੋਲ ਪਾ ਰਹੀਆਂ ਜੋ ਵੀ ਉਹਨਾਂ ਨਾਲ ਤਸ਼ੱਦਦ ਹੋ ਰਿਹਾ ਜਾਂ ਉਹਨਾਂ ਨਾਲ ਗਲਤ ਹੋ ਰਿਹਾ ਹੈ ਹੋ ਸਕਦਾ ਫਿਲਮ ਦੇਖ ਕੇ ਉਹਨਾਂ ਵਿੱਚ ਇੱਕ ਜੋਸ਼ ਆ ਜਾਵੇ ਅਤੇ ਉਹ ਜੋ ਗਲਤ ਦੇ ਖਿਲਾਫ ਹੈ ਉਹ ਬੋਲ ਸਕਣ ਤਾਂ ਜ਼ਰੂਰ ਤੁਹਾਨੂੰ ਇਹ ਫਿਲਮ ਵੇਖਣੀ ਚਾਹੀਦੀ ਹੈ ਜੀ ਅਸੀਂ ਆਪਣੇ ਵੱਲੋਂ ਦੱਸ ਦਿੰਦੇ ਹਾਂ ਫਿਲਮ ਬਹੁਤ ਵਧੀਆ ਲੱਗੀ ਹਾਂ ਕਿਤੇ ਕੁਛ ਕਮੀਆਂ ਹੋ ਸਕਦੀਆਂ ਨੇ ਪਰ ਹੋ ਸਕਦਾ ਇਹ ਪ੍ਰੀਮੀਅਰ ਦੇ ਵਿੱਚ ਫਾਈਨਲ ਫਿਲਮ ਨਾ ਹੋਵੇ ਜੋ ਤੁਹਾਨੂੰ ਸਿਨੇਮਾ ਦੇ ਵਿੱਚ ਫਿਲਮ ਉਹ ਫਾਈਨਲ ਦਿਖਾਈ ਜਾਵੇ ਹੋ ਸਕਦਾ ਉਹਦੇ ਵਿੱਚ ਬਹੁਤ ਜ਼ਿਆਦਾ ਹੋਰ ਚੀਜ਼ਾਂ ਵਧੀਆ ਹੋਣ ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਿਲਮ ਓਵਰਆਲ ਵਧੀਆ ਹੈ ਜਿਸ ਟੋਪਿਕ 'ਤੇ ਬਣਾਈ ਗਈ ਹੈ ਟੋਪਿਕ ਬਹੁਤ ਵਧੀਆ ਹੈ ਤਾਂ ਜੋ ਤੁਸੀਂ ਪਿਆਰ ਦੇਣਾ ਜੇ ਤੁਸੀਂ ਪਿਆਰ ਦਿਓਗੇ ਤਾਂ ਉਹਨਾਂ ਨੂੰ ਵੀ ਹਿੰਮਤ ਮਿਲੇਗੀ ਤਾਂ ਪ੍ਰੋਡਿਊਸਰ ਡਾਇਰੈਕਟਰ ਇੱਦਾਂ ਦੀਆਂ ਫਿਲਮਾਂ ਹੋਰ ਆਉਣ ਵਾਲੇ ਸਮੇਂ 'ਚ ਲੈ ਕੇ ਆਉਣਗੇ ਤਾਂ ਤੁਸੀਂ ਜ਼ਰੂਰ ਇਹ ਸਿਨੇਮਾ ਘਰਾਂ 'ਚ ਫਿਲਮ ਵੇਖਣਾ ਅਤੇ ਸਾਨੂੰ ਵੀ ਕਮੈਂਟ ਕਰਕੇ ਦੱਸਣਾ ਕਿ ਕਿਵੇਂ ਦੀ ਲੱਗੀ ਹੈ ਅਤੇ ਅਸੀਂ ਤਾਂ ਰਿਕਮੈਂਡ ਕਰਾਂਗੇ ਕਿ ਇੱਕ ਵਾਰ ਫਿਲਮ ਦੇਖੋ ਸਟਾਰਸ ਨਹੀਂ ਦੇਵਾਂਗੇ ਅੱਜ ਅਸੀਂ ਕਿ ਕਿੰਨੇ 'ਚੋਂ ਕਿੰਨੇ ਸਟਾਰ ਕਿਉਂਕਿ ਬਹੁਤ ਬੇਬਾਕੀ 'ਤੇ ਫਿਲਮ ਹੈ ਔਰ ਅਜਿਹੇ ਟੋਪਿਕ 'ਤੇ ਫਿਲਮ ਹੈ ਜਿਸ ਉੱਤੇ ਬਹੁਤ ਘੱਟ ਫਿਲਮਾਂ ਬਣਦੀਆਂ ਨੇ ਔਰ ਉਸ ਤੋਂ ਇਲਾਵਾ ਜੋ ਅੱਜ ਕੱਲ੍ਹ ਦੀ ਰਾਜਨੀਤੀ ਚੱਲਦੀ ਹੈ ਉਹ ਬਹੁਤ ਬੇਬਾਕੀ ਨਾਲ ਦਿਖਾਈ ਗਈ ਹੈ ਸ਼ਾਇਦ ਇੱਦਾਂ ਦੀ ਕਿਸੇ ਨੇ ਵੀ ਨਾ ਦਿਖਾਈ ਹੋਵੇ ਰਾਜਨੀਤੀ ਅਤੇ ਜੋ ਮੰਤਰੀ ਲੋਕ ਕਰਦੇ ਨੇ ਸਾਰੇ ਤਾਂ ਨਹੀਂ ਪਰ ਜੋ ਕੁਛ ਵੀ ਗਲਤ ਹੁੰਦੇ ਨੇ ਉਹ ਕੀ ਕਰਦੇ ਨੇ ਔਰ ਕਿਸ ਹੱਦ ਤੱਕ ਜਾ ਸਕਦੇ ਨੇ ਉਹ ਇਸ ਵਿੱਚ ਜ਼ਰੂਰ ਦਿਖਾਇਆ ਹੈ ਤਾਂ ਹੁਣ ਜਾਣੀ ਮੈਨੂੰ ਮਨਜਿੰਦਰ ਸਿੰਘ ਔਲਖ ਨੂੰ ਦਿਓ ਇਜਾਜ਼ਤ ਧੰਨਵਾਦ